आज चंडीगढ़ पहुंचे हैं सिंगर प्रतीक मान। हालांकि ये चंडीगढ़ तो ही है, लेकिन फिर भी कहांगी कि आज चंडीगढ़ पहुंचे ने, क्योंकि ये अपने नवे सॉन्ग दी जड़ी वीडियोग्राफी है वो करके आए ने बाहर फॉरेन कंट्री च। इन्हां तो पुछदे हैं इन्हां दे नवे ट्रैक दे बारे, सूरमा। हेलो जी, सत्श्रीकाल सारे व्यूअर्स नूं, मेरे वल्लों प्यार भरी सत्श्रीकाल। ते जिहड़ा तुहाडा ट्रैक है इहदे बारे थोड़ा दसना। ये मेरा सुरमा ते सूरमा दे नाम दोनों ने, ते दोनों दे विच एक कन्फ्यूजन भी है ते एक सस्पेंस भी है, एक कंसैप्ट भी है। सो सूरमा कहिंदे वी जिहड़ा हुंदा उह हथियारां तों ढाह हुंदा, सुरमे दी अख तों सुरमे दी धारी तों ढाह हो जांदा। सो उहदे ते उस कंसैप्ट दे सोंग है जी इह। इहदा म्यूजिक वी ग्रुप्स ने कीता ते वीडियो जैसी सैणी ने, असीं थाईलैंड शूट कीती है। वरुण उतरेजा ते तरु उतरेजा जी होणा ने इस गाने नूं प्रोड्यूस कीता, टाइम्स म्यूजिक तों इह गाणा आ रिहा। की रीज़न है तुसी इंडिया छड़ के बाहर अब्रॉड शूट किया? इस करके कि थोड़ा जा कह लो भी गाने का दायरा जोड़ा वड्डा हो जाता। इतने लोकेशनस जो है पहला तो बड़ी सीमित ने, जे है फिर थोड़ी महंगी भी पैंदी है, तो इतने की चीज़ों का लोग आम देखते हैं। साडा मोटिव सी कि लोगों को कुछ नवं दिखाइए, कुछ वधिया दिखाइए, इस करके असं बाहर गए। तो जब गल करी म्यूजिक की, तुम कदों तो सीख रहे हो तो किन्ने हाले तक ट्रैक्स कट चुके हो? मेरा ये ऑफिशियली थर्ड ट्रैक है, पहला फोटो कापियाँ, उस तो बाद पुत साडा, तो तीजा हमने सुरमा। तो सिलसिला तो जी अठ दस साल तो चलता आ रहा, तो कह लिए भी ऑफिशियली मैनेज्ड होके हूँ इस इंडस्ट्री आए हुए हैं। सो थर्ड सोंग है सुरमा। तुसी भंगड़ा भी काफ़ी किया है, वो बारे दसो किवें शुरुआत हुई? भंगड़ा तो जी मैं अक्सर ये गल कहना भी मेरा जन्म ही भंगड़े का। मैं थर्ड क्लास तो भंगड़ा पा रहा स्कूल के, स्कूल की ऑफिशियल टीम के होंदा सी, असीं इंटर स्कूल के कॉम्पीटिशन लड़ने। उस तो बाद मैं कॉलेज के ग्रैजुएशन उदों भंगड़ा पाया, फिर जो मास्टर्स की, मास्टर्स मैं करनी नहीं सी, मैं भंगड़े करके मास्टर्स एडमिशन लेती एम एस सी आई टी खालसा कॉलेज चंडीगढ़ के, क्योंकि मैं भंगड़ा करना सी, मैं भंगड़ा पाना सी यूथ फैसटिवल के। तीन साल मैं उत्थे पाया, 2014 के बेस्ट इंडिविजुअल भंगड़ जी का, तो नाल ही फोक डांस के झूमर का बेस्ट जिहड़ा अवार्ड मैं मिलिया। तो उस तो बाद सिलसिला हाले भी चल रहा है। मास्टर जी की हूँ हो रहा हूँ वह तो कह लो भी हूँ सर्टिफिकेट घर पे ने, तो हूँ सजा के रखा, क्योंकि उस लाइन च मैं गया ही नहीं। आई टी की लाइन सी, मेरा शौक इस लाइन का सो, मैं एक स्टडी कह लीए भी वैसे नाल कर रहा, इंट्रस्ट तो उधर भी सगा पर कम कर उधर इंट्रस्ट नहीं सगा। मेरा पैशन तो प्रोफेशन फिर मैं इसमें बना, पैशन में बेसिकली मैं प्रोफेशन बना लिया। ਤੁਸੀਂ ਲਿਖਣਾ ਸ਼ੁਰੂ ਕੀਤਾ ਤੁਸੀਂ 10ਵੀਂ ਕਲਾਸ ਤੋਂ, ਹੈ ਨਾ? ਤੇ ਫਿਰ ਇੱਕਦਮ ਗਾਇਕੀ 'ਚ ਕਿਵੇਂ ਆ ਗਏ? ਨਹੀਂ ਗਾਇਕੀ 'ਚ ਇੱਕੋ ਦਮ ਤੇ ਕਿੰਨਾ ਇਹਦੇ 'ਚ ਕਿੰਨਾ ਸਟਰਗਲ ਕਰਨਾ ਪਿਆ ਆਉਣ ਵਾਸਤੇ? ਸਟਰਗਲ ਤਾਂ ਦੇਖੋ ਜੀ ਬਹੁਤ ਹੈ, ਪਰ ਸਟਰਗਲ ਕਰੇ ਬਿਨਾਂ ਵੀ ਜੇ ਆ ਜਾਂਦੇ ਤਾਂ ਸ਼ਾਇਦ ਮੈਂ ਥੋੜ੍ਹਾ ਜਿਹਾ ਓਵਰ ਕੌਨਫੀਡੈਂਟ ਜਾਂ ਹੰਕਾਰ 'ਚ ਆ ਜਾਂਦਾ। ਜੇ ਸਟਰਗਲ ਨਾ ਕਰਦੇ ਤਾਂ ਸ਼ਾਇਦ ਮਜ਼ਾ ਹੀ ਨਾ ਆਉਂਦਾ ਉਸ ਗੱਲ ਦਾ। ਅਤੇ ਕਿਤੇ ਜਾਣਾ ਹੋਵੇ, ਕਹਿੰਦੇ ਵੀ ਰਾਹ ਲੰਬਾ ਹੋਵੇ ਤਾਂ ਸਫ਼ਰ ਦਾ ਮਜ਼ਾ ਆਉਂਦਾ, ਛੇਤੀ ਜੇ ਨਹੀਂ ਪਹੁੰਚੋ ਤਾਂ ਮਜ਼ਾ ਕੋਈ ਨਹੀਂ। ਇਸ ਕਰਕੇ ਸਫ਼ਰ ਵੀ ਬਹੁਤ ਲੰਬਾ ਸੀ। 2012 ਤੋਂ ਮੈਂ ਇਸ ਲਾਈਨ 'ਚ ਲੱਗਿਆ ਹੋਇਆ, ਉਦੋਂ ਆਪਣੇ ਲੈਵਲ 'ਤੇ ਗਾਣੇ ਕੀਤੇ ਸੀ, ਪਰ ਉਦੋਂ ਯੂਟਿਊਬ ਦਾ ਨਵਾਂ ਨਵਾਂ ਜ਼ਮਾਨਾ ਆਇਆ ਸੀ, ਆਪਣੇ ਲੈਵਲ 'ਤੇ ਗਾਣੇ ਕੀਤੇ। ਪਰ ਓਫੀਸ਼ਲੀ ਜਿਹੜਾ ਮੈਂ 2017 ਦੇ ਵਿੱਚ ਵਰੁਣ ਉਤਰੇਜਾ ਜੀ ਕੋਲ ਆਇਆ, ਉਹਨਾਂ ਨੇ ਮੇਰੀ ਬਾਂਹ ਫੜੀ। ਅਤੇ ਸਟਰਗਲ ਠੀਕ ਹੈ, ਕਰਨਾ ਵਧੀਆ ਗੱਲ ਹੈ। ਤੁਸੀਂ ਆਲਮੋਸਟ 200 ਸੌਂਗਸ ਲਿਖ ਚੁੱਕੇ ਤੁਸੀਂ ਜਿਵੇਂ ਦੱਸਿਆ, ਹਾਂਜੀ ਹਾਂਜੀ, ਉਹਨਾਂ ਦਾ ਹੁਣ ਕੀ ਕਿਸੇ ਨੂੰ ਵੇਚੋਗੇ ਜਾਂ ਆਪ ਹੀ ਗਾਓਗੇ ਜਾਂ ਕਿਵੇਂ ਕੀ ਕਰੋਗੇ ਉਹਨਾਂ ਦਾ? ਨਹੀਂ ਮੈਂ ਆਪ ਹੀ ਕਰਾਂਗਾ, ਜੇ ਕਿਸੇ ਨੇ ਲੈਣਾ ਤਾਂ ਮੈਂ ਦੇ ਦਾਂਗਾ, ਮੈਨੂੰ ਕੋਈ ਆਪਾਂ ਨੂੰ ਨਹੀਂ ਹੈ। ਪਰ ਕਹਿੰਦੇ ਵੀ ਮਾਂ ਨੂੰ ਨਾ ਸਾਰੇ ਪੁੱਤ ਪਿਆਰੇ ਹੁੰਦੇ ਨੇ, ਸੋ ਮੈਨੂੰ ਤਾਂ ਸਾਰੇ ਹੀ ਆਪਣੇ ਗੀਤ ਪਿਆਰੇ ਨੇ। ਪਰ ਕੀ ਹੁੰਦਾ ਜਦੋਂ ਆਪਾਂ ਗਾਣੇ ਨੂੰ ਅਫੀਸ਼ਲੀ ਲਾਂਚ ਕਰਨਾ ਹੁੰਦਾ, ਕਿਤੇ ਨਾ ਕਿਤੇ ਕਮਰਸ਼ੀਅਲ ਇੱਕ ਐਂਗਲ ਆ ਜਾਂਦਾ, ਹੈ ਨਾ? ਅਤੇ ਕੁਛ ਗਾਣੇ ਹੁੰਦੇ ਜਿਹਦੀ ਵੀਡੀਓ ਵਧੀਆ ਬਣ ਜਾਂਦੀ ਹੈ, ਕੁਛ ਗਾਣੇ ਹੁੰਦੇ ਜਿਹਦਾ ਮਿਊਜ਼ਿਕ ਵਧੀਆ ਬਣ ਜਾਂਦਾ, ਕੁਛ ਗਾਣਿਆਂ ਦੇ ਮਿਊਜ਼ਿਕ 'ਚ ਨਹੀਂ ਫਿੱਟ ਬੈਠਦੇ, ਕੁਛ ਗਾਣੇ ਮੈਂ ਲਿਖੇ ਹੀ ਸਿਰਫ ਲਾਈਵ ਸਟੇਜ ਲਈ ਹੈ। ਸੋ ਇੱਦਾਂ ਵੀ ਗਾਣੇ ਲਿਖੇ ਹੋਏ ਨੇ, ਉਹਨਾਂ 'ਚੋਂ ਵਧੀਆ ਵਧੀਆ ਜਿਹੜੇ ਕਮਰਸ਼ੀਅਲੀ ਕਿਤੇ ਨਾ ਕਿਤੇ ਸਟੈਂਡ ਕਰਨਗੇ, ਉਹ ਗਾਣੇ ਜ਼ਰੂਰ ਕਰਾਂਗੇ। ਅਤੇ ਜੇ ਹੁਣ ਗੱਲ ਕਰੀਏ, ਹੁਣ ਤੁਸੀਂ ਆਪਣਾ ਟਰੈਕ ਤਾਂ ਕੱਢਤਾ, ਵਾਟ ਅਬਾਊਟ ਭੰਗੜਾ? ਭੰਗੜਾ ਕਿੱਥੇ ਚੱਲ ਰਿਹਾ? ਭੰਗੜਾ ਮੈਂ ਐਜ਼ ਏ ਅਸਿਸਟੈਂਟ ਕੋਚ ਖਾਲਸਾ ਕਾਲਜ ਦੇ ਵਿੱਚ ਕਰੀ ਰਿਹਾ, ਉਸ ਤੋਂ ਇਲਾਵਾ ਸਾਡੀ ਅਕੈਡਮੀ ਮਹਿਕਮੀਆਂ ਤੰਦਾ ਨਾਮ ਤੋਂ ਅਕੈਡਮੀ ਆ, ਉੱਥੇ ਵੀ ਚੱਲ ਰਿਹਾ। ਅਤੇ ਜਿੱਥੇ ਵੀ ਪਰਮਾਤਮਾ ਨੇ ਮੇਰੇ ਤੋਂ ਸੇਵਾ ਲਈ, ਮੈਂ ਜ਼ਰੂਰ ਕਰੂੰਗਾ। ਮੈਂ ਇਸ ਕਹਿ ਲਓ ਵੀ ਜਿਸ ਦਿਨ ਮੇਰੇ ਕੋਲ ਇੱਕ ਕੋਈ ਮੁਕਾਮ ਆ ਗਿਆ, ਤਾਂ ਮੈਂ ਭੰਗੜੇ ਲਈ ਵਰਕ ਤਾਂ ਕਰਦਾ ਸੀ, ਕਰਦਾ ਹਾਂ ਅਤੇ ਕਰਦਾ ਰਹੂੰਗਾ, ਉਹ ਅਲੱਗ ਮੇਰਾ ਸਾਈਡ ਬਾਈ ਸਾਈਡ ਚੱਲਦਾ ਰਹਿਣਾ। ਅਤੇ ਭੰਗੜੇ ਨੂੰ ਗਾਣੇ ਦੇ ਵਿੱਚ ਵੀ ਮੈਂ ਫੋਟੋ ਕਾਪੀਆਂ ਗਾਣਾ ਜਦੋਂ ਕੀਤਾ ਸੀ, ਉਹਦੇ ਵਿੱਚ ਆਪ ਭੰਗੜਾ ਪਾਇਆ ਸੀ, ਭੰਗੜੇ ਦੇ ਫੋਕ ਸਟੈਪ ਉਹਦੇ ਵਿੱਚ ਰੱਖੇ ਸੀ। ਸੋ ਭੰਗੜਾ ਜਿਹੜਾ ਅੱਜ ਕੱਲ੍ਹ ਥੋੜ੍ਹਾ ਜਿਹਾ PT ਬਣਦਾ ਜਾ ਰਿਹਾ, ਉਸ ਇਹੀ ਹੈ ਕਿ ਜਦੋਂ ਸਾਨੂੰ ਇੱਕ ਪਰਮਾਤਮਾ ਨੇ ਮੁਕਾਮ ਦਿੱਤਾ, ਇੱਕ ਪਲੇਟਫਾਰਮ ਦਿੱਤਾ, ਤਾਂ ਮੈਂ ਆਪਣੇ ਗਾਣਿਆਂ ਦੇ ਥਰੂ ਪਿਓਰ ਫੋਕ ਭੰਗੜਾ ਜਿਹੜਾ ਫੋਕ ਸਟੈਪ ਨੇ ਉਹ ਲੋਕਾਂ ਮੂਹਰੇ ਜ਼ਰੂਰ ਲੈ ਕੇ ਆਊਂਗਾ। ਅਤੇ ਜਾਂਦੇ ਜਾਂਦੇ ਦੋ ਲਾਈਨਾਂ ਗਾਣਦੇ ਜ਼ਰੂਰ ਸੁਣਾ ਕੇ ਜਾਇਆ ਜੀ। ਉਹ ਕੁੜੀ 5 ਫੁੱਟ 7 ਇੰਚ ਬਿਨਾਂ ਹੀਲ ਦੀ,
ਚੋਰ ਪਤਲੋ ਦੀ ਮਿੱਤਰਾਂ ਨੂੰ ਜਾਵੇ ਕੀਲ ਦੀ ਉਹ ਤੇਰੇ ਹੁਸਨ ਗੁਲਾਬੀ ਵਿੱਚ ਸੋਹਣੀਏ ਤੇਰੇ ਹੁਸਨ ਗੁਲਾਬੀ ਵਿੱਚ ਸੋਹਣੀਏ ਉਹ ਯਾਰ ਪੂਰੀ ਤਰ੍ਹਾਂ ਗਿਆ ਰੰਗਿਆ ਤੇਰੇ ਅੱਖ ਵਾਲੇ ਸੁਰਮੇ ਨੇ ਸੂਰਮਾ ਹੈ ਡੰਗਿਆ ਉਹ ਵੀ ਤੈਨੂੰ ਵੇਖ ਸੁੰਨ ਹੋ ਗਿਆ ਉਹ ਜਿਹਦੇ ਮੂਹਰੇ ਨਾ ਕੋਈ ਸੀ ਖੰਘਿਆ ਜੇ ਆਪਾਂ ਗੱਲ ਕਰੀਏ ਤਾਂ ਮਿਊਜ਼ਿਕ ਤੁਸੀਂ ਕਿੰਨਾ ਚਿਰ ਸਿੱਖਿਆ ਮੈਂ 6th ਕਲਾਸ ਦੇ ਵਿੱਚ ਜਦੋਂ ਮੈਂ ਸਕੂਲ ਦੇ ਵਿੱਚ ਸੀਗਾ ਸਕੂਲਿੰਗ ਦੇ ਵਿੱਚ ਹੀ ਮੈਂ ਪਹਿਲਾਂ ਐਜ ਏ ਸਬਜੈਕਟ ਪੜ੍ਹਿਆ ਉਸ ਤੋਂ ਬਾਅਦ ਜਿੱਦਾਂ ਮੈਂ ਤੁਹਾਨੂੰ ਦੱਸਿਆ ਮੈਂ ਭੰਗੜੇ ਦੇ ਵਿੱਚ ਸੀਗਾ ਅਤੇ ਭੰਗੜੇ ਦੇ ਨਾਲ ਨਾਲ ਜਿਹੜੇ ਫੋਕ ਸਾਜ਼ ਨੇ ਸਾਡੇ ਅਲਗੋਜ਼ਾ ਤੁੰਬੀ ਚਿਮਟਾ ਢੋਲ ਢੋਲਕ ਹੈ ਨਾ ਤੁੰਬਾ ਤੁੰਬੀ ਇਹ ਸਾਰੇ ਸਿੱਖਦਾ ਰਹਿੰਦਾ ਸੀ ਫਿਰ ਹਾਰਮੋਨੀਅਮ ਵਜਾਉਣ ਦਾ ਮੈਨੂੰ ਪਰਸਨਲੀ ਬੜਾ ਸ਼ੌਂਕ ਹੈ ਅਤੇ ਮੈਂ ਹਾਰਮੋਨੀਅਮ 'ਤੇ ਵੀ ਕਲਾਸਿਸ ਲਗਾਈਆਂ ਫਿਰ ਮੈਂ ਵੋਕਲ ਦੀ ਵੀ ਕਲਾਸਿਸ ਲਗਾਈਆਂ ਸੋ ਇਹ ਤਾਂ ਸਾਰੀ ਉਮਰ ਸਿੱਖ ਰਹੇ ਹਾਂ ਅਤੇ ਸਿੱਖਦੇ ਰਹਾਂਗੇ